ਗੁਰਦੁਆਰੇ ਦੀ ਸੜਕ ਤੋਂ ਐਂਟਰੀ ਆ ਅਤੇ ਪਾਣੀ ਜਿੰਨੇ ਪਾਣੀ ਪੀਣਾ ਹੋਏ ਇੱਥੇ ਜੋੜੇ ਜਮ੍ਹਾਂ ਕਰਵਾਏ ਜਾਂਦੇ ਨੇ ਇਹ ਐਂਟਰੀ ਆ ਉੱਥੇ ਸੰਗਤ ਕੜਾਹ ਪ੍ਰਸਾਦ ਜਿਹੜਾ ਆਪਾਂ ਨੂੰ ਦੇਗ ਮਿਲਦੀ ਆ ਦੇਗ ਲੈਂਦੇ ਆਪਾਂ ਉੱਥੋਂ ਪਰਚੀ ਲੈਣੀ ਪੈਂਦੀ ਪਰਚੀ ਤੋਂ ਬਾਅਦ ਫਿਰ ਆਪਾਂ ਉੱਥੋਂ ਦੇਗ ਲਾਵਾਂਗੇ ਜਿਹੜਾ ਪ੍ਰਸਾਦ ਹੈ ਉੱਥੇ ਜਾ ਕੇ ਪ੍ਰਸਾਦ ਮਿਲੇਗਾ ਇਹ ਆਪਾਂ ਦੇਗ ਲਈ ਸੀ ਮਤਲਬ ਦੇਗ ਦੇ ਵਿੱਚ ਪ੍ਰਸਾਦ ਹੈਗਾ ਕੜਾਹ ਆਪਾਂ ਅੰਦਰ ਜਾ ਕੇ ਮੱਥਾ ਟੇਕਾਂਗੇ ਸ਼੍ਰੀ ਨਿਸ਼ਾਨ ਸਾਹਿਬ ਹੈ ਜੋ ਦੂਰ ਤੋਂ ਹੀ ਨਜ਼ਰ ਆ ਜਾਂਦਾ ਆਪਾਂ ਜਦੋਂ ਗੁਰਦੁਆਰੇ ਵੱਲ ਜਾਂਦੇ ਹਾਂ ਜੋ ਪੁਰਾਣਾ ਬੱਸ ਸਟੈਂਡ ਹੈ ਉਸ ਤੋਂ ਵੀ ਆਪਾਂ ਨੂੰ ਦੂਰੋਂ ਦਿਖ ਜਾਂਦਾ ਨਿਸ਼ਾਨ ਸਾਹਿਬ ਅਤੇ ਸਾਹਮਣੇ ਜਿਹੜੀ ਆ ਮੈਟ ਪਿਆ ਇਹ ਸਰੋਵਰ ਨੂੰ ਜਾਏਗਾ ਸਰੋਵਰ ਇੱਥੋਂ ਜਿਹੜੇ ਪ੍ਰਸ਼ਾਦ ਲੈ ਰਹੇ ਲੋਕ ਇੱਥੋਂ ਜਿਹਨਾਂ ਨੇ ਪ੍ਰਸ਼ਾਦ ਲੈਣਾ ਹੁੰਦਾ ਪ੍ਰਸ਼ਾਦ ਲੈ ਕੇ ਅਤੇ ਫਿਰ ਵਾਪਸ ਐਗਜ਼ਿਟ ਕਰ ਜਾਂਦੇ ਨੇ ਸਰੋਵਰ ਉਹਦੇ ਬੈਕ ਸਾਈਡ ਹੈ ਗੁਰਦੁਆਰਾ ਸਾਹਿਬ ਦੀ ਜਿੱਥੋਂ ਲੋਕ ਮੈਟ 'ਤੇ ਬੈਠ ਕੇ ਅਤੇ ਕੀਰਤਨ ਦਾ ਆਨੰਦ ਲੈਂਦੇ ਨੂੰ ਸੁਣਦੇ ਨੇ ਅਤੇ ਥੱਲੇ ਇਹਦੇ ਸਰੋਵਰ ਬਣੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਸਰੋਵਰ ਹੈ ਇਹ ਬਿਲਡਿੰਗ ਉਹ ਹੈ ਜਿੱਥੇ ਆਪਾਂ ਪਾਠ ਰਖਾਉਣੇ ਹੁੰਦੇ ਆ ਅਤੇ ਲੋਕ ਇਹ ਰੂਮ ਦੇ ਵਿੱਚ ਪਾਠ ਰਖਾਉਂਦੇ ਆਪਣੀ ਮਤਲਬ ਜੋ ਪਾਠ ਦੀ ਰਾਸ਼ੀ ਦੇ ਕੇ ਉਹਨਾਂ ਨੂੰ ਪਾਟੀ ਸਾਹਿਬਾਨਾਂ ਨੂੰ ਅਤੇ ਆਪਾਂ ਹੁਣ ਜਾਂਦੇ ਹਾਂ ਸਰੋਵਰ ਵੱਲ ਇਹ ਸਰੋਵਰ ਹੈ ਸਰੋਵਰ ਦੇ ਆਪਾਂ ਕਰਦੇ ਹਾਂ ਪਰਿਕਰਮਾ ਅਤੇ ਮੈਨੂੰ ਲੱਗਦਾ ਵੀ ਇੱਥੇ ਕੈਮਰਾ ਅਲਾਊਡ ਨਹੀਂ ਹੈ ਆਪਾਂ ਫਿਰ ਵੀ ਜਿੰਨੀ ਕੁ ਕੈਮਰੇ ਨਾਲ ਬਣਾ ਸਕਦੇ ਹਾਂ ਤਾਂ ਠੀਕ ਹੈ ਮੈਨੂੰ ਲੱਗਦਾ ਵੀ ਰੋਕ ਲੈਣਗੇ ਤਾਂ ਕਰਕੇ ਆਪਾਂ ਉਹ ਹਿਸਾਬ ਦੇ ਸ਼ੋਟ ਲੈ ਲੈਂਦੇ ਹਾਂ ਤੁਸੀਂ ਦੇਖ ਸਕਦੇ ਹੋ ਇਹ ਹੁਣ ਬਿਲਕੁਲ ਸਾਹਮਣੇ ਤੋਂ ਹੈ ਗੁਰਦੁਆਰੇ ਤੋਂ ਕਾਫੀ ਦੂਰ ਸਰੋਵਰ ਦੇ ਬਿਲਕੁਲ ਕਿਨਾਰੇ 'ਤੇ ਆਪਾਂ ਇਹਨੂੰ ਚੌਥੀ ਗੁੱਠ ਵੀ ਕਹਿ ਸਕਦੇ ਹਾਂ ਸਰੋਵਰ ਦੀ ਦੂਰ ਤੋਂ ਸਾਹਮਣੇ ਆਪਾਂ ਜਦੋਂ ਸਰੋਵਰ ਦੇ ਸਾਹਮਣੇ ਆਵਾਂਗੇ ਤਾਂ ਗੁਰਦੁਆਰਾ ਸਾਹਿਬ ਵਿੱਚ ਦੂਖਨਿਵਾਰਨ ਸਾਹਿਬ ਅਤੇ ਉਹ ਲੰਗਰ ਹਾਲ ਬਣਿਆ ਅਤੇ ਇਧਰ ਸੰਗਤਾਂ ਆ ਰਹੀਆਂ ਨੇ ਵਿੱਚ ਜਾ ਕੇ ਦਿਖਾਉਣੇ ਇਹਦੇ ਪਾਣੀ 'ਚ ਮਤਲਬ ਸਰੋਵਰ ਦੇ ਮੱਛੀ ਵੀ ਆਈ ਵਿੱਚ ਬਿਲਡਿੰਗ ਬਣੀ ਹੋਈ ਹੈ ਅਤੇ ਉਹਦੇ ਨਾਲ ਇਹ ਜਿਹੜੇ ਬਣੇ ਰੂਮ ਨੀ ਨੇ ਇਹ ਇਸ਼ਨਾਨ ਘਰ ਬਣਿਆ ਹੈ ਔਰਤਾਂ ਦੇ ਲਈ ਅਤੇ ਇਹਦੇ ਸਾਹਮਣੇ ਦੂਜੀ ਸਾਈਡ ਸਰੋਵਰ ਹੈ ਅਤੇ ਇਧਰੋਂ ਐਂਟਰੀ ਹੁੰਦੀ ਔਰਤਾਂ ਦੀ ਅਤੇ ਇਸ਼ਨਾਨ ਘਰ ਹੁੰਦਾ ਇਹ ਸਾਰਾ ਲੰਬਾ ਇਸ਼ਨਾਨ ਘਰ ਹੈਗਾ ਦੁੱਖ ਨਿਵਾਰਨ ਪਟਿਆਲੇ ਦਾ ਮਤਲਬ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਹੈ ਅਤੇ ਦੇਖ ਸਕਦੇ ਹੋ ਇਹ ਤੁਸੀਂ ਫਰੰਟ ਹੈ ਉਹਦਾ ਸਿੱਖ ਅਜਾਇਬ ਘਰ ਹੈ ਦੇਖੋ ਸਿੱਖ ਅਜਾਇਬ ਘਰ ਇਹਦੇ ਵਿੱਚ ਸਾਰਾ ਕੁਛ ਗੁਰੂਆਂ ਦੇ ਫੋਟੋਆਂ ਲੱਗੇ ਨੇ ਅੰਦਰ
ਜਿਨ੍ਹਾਂ ਨੇ ਰਾਤ ਨੂੰ ਸਟੇਅ ਕਰਨਾ ਹੁੰਦਾ ਉਹਦੇ ਲਈ ਜਗ੍ਹਾ ਤਾਲਾ ਲੱਗਿਆ ਹੈ। ਇਹ ਦੂਸਰੀ ਸਾਈਡ ਹੈ, ਇੱਕ ਐਂਟਰੀ ਸੀਗੀ ਅਤੇ ਇਹ ਦੂਸਰੀ ਐਂਟਰੀ ਹੈ। ਇਹਦੇ ਥੱਲੇ ਪਾਰਕਿੰਗ ਬਣੀ ਹੈ, ਜੋੜਾ ਘਰ ਅਤੇ ਪਾਰਕਿੰਗ ਅਤੇ ਨਾਲ ਲੰਗਰ ਹਨ। ਇਹ ਵੀ ਪਾਰਕਿੰਗ, ਇਹ ਦਫ਼ਤਰ ਹੈ ਜਿੱਥੇ ਰੂਮ ਵਗੈਰਾ ਆ ਲੋਕ ਨਿਵਾਰਨ ਸਾਹਿਬ ਪਟਿਆਲਾ ਲੰਗਰ ਹਾਲ ਅਤੇ ਜੋੜਾ ਘਰ। ਇਹਨਾਂ ਦੇ ਇਹ ਪਾਰਕਿੰਗ ਹੈ ਗੱਡੀਆਂ ਦੀ ਜਾਂ ਬਾਈਕ ਕੁਛ ਵੀ ਲੈਣਾ ਹੈ, ਇਹ ਪਾਰਕਿੰਗ ਹੈ ਜਿਹੜੇ ਸਾਰੇ ਘੁੰਮਣ ਆਉਂਦੇ ਆ। ਇਹ ਲੰਗਰ ਹੋਲ ਹੈ, ਲੋਕ ਲੰਗਰ ਆ ਰਹੇ ਆ, ਸੰਗਤ ਆ ਰਹੀ ਹੈ ਲੰਗਰ ਨੂੰ। ਆਪਾਂ ਲੰਗਰ ਖਾਣ ਦੇ ਲਈ ਪਲੇਟ ਲੈ ਲਈ ਹੈ, ਨਾਲ ਇੱਕ ਬਾਟੀ, ਨਾਲ ਚਿਮਚਾ, ਅਤੇ ਲੰਗਰ ਨਾਲ ਥੋੜ੍ਹੇ ਚੌਲ ਲਏ ਆ ਅਤੇ ਥੋੜ੍ਹੀ ਜਿਹੀ ਸਬਜ਼ੀ ਆ, ਦਾਲ ਬਾਈ ਨੇ ਪਾਣੀ ਪਾ ਕੇ ਆਪਣੀ ਬਾਟੀ ਵਿੱਚ ਰਿਮੋਟ ਦੇ ਵਾਲੀ ਉੱਪਰੋਂ ਬਣਿਆ ਹੋਇਆ ਕਲਾਕੀ ਜਾਂਦੇ ਆ। ਇਹ ਸੰਗਤ ਲੰਗਰ ਖਾ ਰਹੀ ਬਹੁਤ ਆਨੰਦ ਨਾਲ। ਦੇਖੋ ਤੁਸੀਂ ਕਿੰਨਾ ਵੱਡਾ ਲੰਗਰ ਹਾਲ ਬਣਿਆ ਗੁਰਦੁਆਰਾ ਸਾਹਿਬ ਦਾ, 24 ਘੰਟੇ ਲੰਗਰ ਚੱਲਦਾ ਇੱਥੇ। ਅਤੇ ਇਹ ਉਹਦੀ ਬੈਕ ਸਾਈਡ ਹੈ ਜਿੱਥੋਂ ਆਪਾਂ ਮਤਲਬ ਖੰਡਾ ਚੌਂਕ ਹੈ, ਖੰਡਾ ਚੌਂਕ ਤੋਂ ਆਪਾਂ ਜਦੋਂ ਵੀ ਆਪਾਂ ਉਧਰੋਂ ਚੌਂਕ ਖੰਡਾ ਚੌਂਕ ਤੋਂ ਐਂਟਰ ਕਰਦੇ ਹਾਂ ਤਾਂ ਆਪਾਂ ਨੂੰ ਇਸ ਸਾਈਡ ਤੋਂ ਆਉਣਾ ਪੈਂਦਾ ਗੁਰਦੁਆਰਾ ਸਾਹਿਬ ਦੇ ਅੰਦਰ। ਤੁਸੀਂ ਦੇਖ ਸਕਦੇ ਹੋ ਉਧਰੋਂ ਐਂਟਰੀ ਹੁੰਦੀ ਜਿੱਥੇ ਉਹ ਪਿੱਲਰ 'ਚ ਬਣੇ ਹੋਏ ਆ। ਬਾਕੀ ਆ ਪਾਰਕਿੰਗ ਹੈ, ਪਾਰਕਿੰਗ ਦੇ ਥੱਲੇ ਵੀ ਪਾਰਕਿੰਗ ਹੈ। ਇਹ ਜੋਤ ਹੈ ਜੋ ਗੁਰੂ ਸਾਹਿਬਾਨਾਂ ਦੀ, ਜੋ 24 ਘੰਟੇ ਜਗਦੀ ਰਹਿੰਦੀ ਆ। ਲੋਕ ਇਹਦੀ ਪਰਿਕਰਮਾ ਕਰਦੇ ਹਨ ਅਤੇ ਜਿਹੜਾ ਦੇਸੀ ਘਿਓ ਹੈ ਉਹ ਆਪਣੇ ਮੱਥੇ ਨਾਲ ਲਗਾਉਂਦੇ ਹਨ ਅਤੇ ਉਹਦੇ ਨਾਲ ਮਤਲਬ ਦਿਲ ਨੂੰ ਸ਼ਾਂਤੀ ਅਤੇ ਸਕੂਨ ਮਿਲਦਾ। ਗੁਰਦੁਆਰਾ ਦਾ ਖੰਡਾ ਸਾਹਿਬ ਤੋਂ ਬਿਲਕੁਲ ਥੱਲੇ ਜਿਹੜਾ ਬਣੇ ਇੱਥੋਂ ਆਪਾਂ ਟੋਕਨ ਦੇਣਾ ਪੈਂਦਾ, ਜਿਹੜਾ ਆਪਾਂ ਦਿੰਦੇ ਹਾਂ ਟੋਕਨ ਜਮ੍ਹਾਂ ਵੀ ਇੱਥੋਂ ਆਉਂਦੇ ਨੇ ਅਤੇ ਕਢਵਾਉਣੇ ਵੀ ਇੱਥੇ ਪੈਂਦੇ ਨੇ। ਬਾਹਰ ਸਾਡਾ ਜੋੜਾ ਘਰ ਬਣਿਆ ਹੋਇਆ, ਤੁਹਾਨੂੰ ਕਿਵੇਂ ਦਾ ਲੱਗਿਆ ਇਹ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ?